पंजाब दा वित्त मंत्री बना दिता गया है। मीतहेर पंजाब दे सिक्ख्या मंत्री बने ने। दो विभागों नूं लैके सब तो वड्डी खबर आ रही है हरपाल चीमा जिन्होंने दड़बा संगरूर इलाके तो विधानसभा जित के विधानसभा पहुंचे तो इलैक्शन जित के विधानसभा विच पहुंचे वित्त मंत्री हरपाल सिंह चीमा होणगे। पंजाब दा खजानची दड़बा तो बिलोंग करेगा। हरपाल चीमा बतौर वकील सेवावां निभाउंदे रहे है। पंजाब दा खजाना किवें भरनगे वड्डी चुनौती रहेगी। तां बरनाला तो जित के विधानसभा पहुंचे मीतहेर गुरमीत सिंह मीतहेर जिन्होंने 2017 विच भी इलैक्शन जीती सी। 22 दे विच भी मीतहेर ने इलैक्शन जीती जिन्हां नूं सिक्ख्या मंत्री बना दिता गया है। पहला सिक्ख्या मंत्री प्रगट सिंह उस तो पहला विजेंद्र सिंगला ते हुण मीतहेर पंजाब दे सिक्ख्या मंत्री होणगे। नीतिका महेश्वरी इस खबर से ज़्यादा जानकारी दी सांझ पाउणगे। नीतिका बाकी विभाग किस हिसाब नाल वंडे गए हैं? बिल्कुल देखो अज जो असी हुणे इंटरव्यू कर रहे सीगे मिनिस्टर्स दी उन्हां नूं वी लग रहा सीगा कि अज उन्हां नूं जिहड़ी है पोर्टफोलियोज मिल जाणगे। खास तौर ते जे गल कीती जावे होम मिनिस्ट्री नूं लैके लग रहा सीगा कि खुद ही कि भगवंत मान होम मिनिस्ट्री लैणगे या फिर किसी होर नूं दित्ती जा सकदी है जिम्मेदारी। पर अहम यही है कि मुख्य मंत्री यानी कि भगवंत मान ही जिहड़े ने ओह होम मिनिस्टर रहणगे। होम मिनिस्ट्री जिहड़ी है उन्होंने खुद ही ली है। अक्सर अजिहा ही पंजाब दे विच देखण नूं मिलिया है जिहड़े भी सीएम हुंदे ने उही होम मिनिस्ट्री लैंदे ने। जबकि जे गल कीती जावे फिलहाल जिहड़ी चन्नी सरकार बनी सीगी उदों चरणजीत सिंह चन्नी ने होम मिनिस्ट्री नहीं ली सी। उस तो पहला कैप्टन अमरिंदर सिंह की गल की जाए तो उन्होंने होम मिनिस्ट्री जिहड़ी है खुद कोल रखी हुई सीगी। चन्नी साहब की जिहड़ी जदों सरकार सीगी उस वेले होम मिनिस्टर सुखजिंदर रंधावा सी। हरपाल सिंह चीमा ਨੂੰ ਫਾਈਨਾਂਸ ਮਿਨਿਸਟਰੀ ਦਿੱਤੀ ਗਈ ਹੈ। ਬਹੁਤ ਇੰਪੋਰਟੈਂਟ ਹੈ ਕਿਉਂਕਿ ਤੁਸੀਂ ਪਿਛਲੇ ਤਿੰਨ ਟਰਮਸ ਦੀ ਜੇ ਗੱਲ ਕਰੋ ਤਾਂ ਮਨਪ੍ਰੀਤ ਸਿੰਘ ਬਾਦਲ ਜਿਹੜੇ ਨੇ ਇਸ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ ਨੇ ਜਾਂ ਫਿਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹਨਾਂ ਕੋਲ ਇਸ ਦੀ ਜ਼ਿੰਮੇਵਾਰੀ ਸੀਗੀ। ਅਤੇ ਇਸ ਵਾਰ ਹਰਪਾਲ ਚੀਮਾ ਜਿਹੜੇ ਐਲਓਪੀ ਬਣੇ ਜਦਕਿ ਪਹਿਲੀ ਵਾਰ 2017 ਦੇ ਵਿੱਚ ਉਹ ਵਿਧਾਇਕ ਬਣੇ ਸੀਗੇ ਉਹਨਾਂ ਨੂੰ ਲੀਡਰ ਆਫ ਓਪੋਜੀਸ਼ਨ ਬਣਾਇਆ ਗਿਆ। ਪਾਰਟੀ ਨੇ ਕਾਫੀ ਜ਼ਿਆਦਾ ਉਹਨਾਂ 'ਤੇ ਵਿਸ਼ਵਾਸ ਵੀ ਜਿਤਾਇਆ ਅਤੇ ਕਹਿ ਵੀ ਸਕਦੇ ਹਾਂ ਕਿ ਵਫਾਦਾਰੀ ਵੀ ਸੀਗੀ ਹਰਪਾਲ ਚੀਮਾ ਦੀ। ਲਗਾਤਾਰ ਪਾਰਟੀ ਦੇ ਨਾਲ ਜੁੜੇ ਰਹੇ ਦੂਸਰੀ ਪਾਰਟੀਆਂ ਨੇ ਉਹਨਾਂ ਨੂੰ ਆਫਰ ਵੀ ਕੀਤਾ ਪਰ ਉਹ ਕਦੇ ਗਏ ਨਹੀਂ ਅਤੇ ਉਹਨਾਂ ਨੂੰ ਵਿੱਤ ਮੰਤਰੀ ਬਣਾਇਆ ਗਿਆ। ਅਤੇ ਕੱਲ੍ਹ ਇਹ ਵੀ ਦੱਸੀਏ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਹੈ ਅਤੇ ਬਜਟ ਸੈਸ਼ਨ ਹੈ ਕੱਲ੍ਹ हरपाल चीमा जिहड़े ने बजट पेश करनगे। ये भी काफ़ी ज़्यादा अहम है। इस नाल ही गल की जाए मीतहेर मीतहेर कह सकते हैं कि पंजाब दे शायद हुण तक दे सब तो यंग जिहड़े ने वो एजुकेशन मिनिस्टर बने ने। क्योंकि मीतहेर की भी जो गल की जाए जो उन्हों तो पूछा गया सीगा कि लगता है कि एजुकेशन मिनिस्ट्री मिल सकती है तो उन्होंने कहा सीगा टीचर्स जिस तरह धरने पर बैठे रहते हैं तो एजुकेशन का जे लैवल उच्चा चुकना है तो कोई भी जिहड़ा काम कोई भी जिम्मेदारी मेरी पार्टी मैनू देगी तो मैं जरूर उसनों पूरा करूँगा। तो उन्होंने सिक्ख्या विभाग या फिर कह सकते हैं एजुकेशन मिनिस्ट्री जी दी गई है काफ़ी ज़्यादा अहम है क्योंकि पहला प्रगट सिंह सीगे चन्नी सरकार के टाइम तो उस तो पहला कैप्टन सरकार के टाइम विजय इंद्र सिंगला को मिनिस्ट्री सी। तो तुम देखा होना है कि टीचर जोड़े ने लगातार प्रोटेस्ट ही बैठे रहे। हालांकि जे इंडैक्स की गल की जाए पी जी आई इंडैक्स के मुताबिक पंजाब पहले नंबर पर आया सी। इस ही जो गल की जाए हरजोत बैंस से जोड़े मीतहेर ने दोवें ही यूथ ने तो दोवें ही सब तो छोटे कह सकते हैं कि एज दे मिनिस्टर्स बने ने। हरजोत बैंस कानून ते टूरिज्म मिनिस्ट्री जिहड़ी है उन्होंने दी है क्योंकि हरजोत बैंस की गल की जाए तो वह एडवोकेट ने यही कारण है कि उन्होंने कानून ते कानून विभाग जिहड़ा है वह दिता गया मिनिस्ट्री दी गई है। नाल ही टूरिज्म मिनिस्ट्री जिहड़ी है वह उन्होंने दी गई है। हालांकि उन्होंने वालों कहा गया कोई भी मैनू सब तो औखा जिहड़े काम दिता जाए मैं उसनों करूँगा। 21-22 साल की उम्र सी जदों वह पॉलिटिक्स के आ गए थे तो आम आदमी पार्टी के वर्कर बन गए थे। 23 साल की उम्र के उन्होंने वड्डी जिम्मेदारी भी आम आदमी पार्टी ने दे दी सी। नाल ही जे गल की जाए समाजिक सुरक्षा महिला ते बाल विकास मंत्री दी डॉक्टर बलजीत कौर आप दे सांसद साधु उन्हां दी बेटी ने बलजीत कौर। हालांकि यह लग रहा सीगा कि जदों किसी नूं कैबिनेट दे विच लिया जाएगा महिलावां दे विच तां सब तो पहला नाम सरबजीत कौर मानुके दा होवेगा ते दूजा हो सकदा है बलजिंदर कौर। पर डॉक्टर बलजीत कौर नूं जिहड़ा कैबिनेट दे विच लिया गया क्योंकि लॉयल्टी दा कह सकदे आ उन्हां नूं जिहड़ा इह तोहफा मिले क्योंकि उन्हां दे फादर साहब जिहड़े ने उह पार्टी लई लॉयल रहे। ते डॉक्टर बलजीत कौर दी जे गल कीती जावे
ਉਹਨਾਂ ਨੂੰ ਇਹ ਮਿਨਿਸਟਰੀ ਦਿੱਤੀ ਗਈ ਹੈ। ਪਹਿਲਾਂ ਅਰੁਣਾ ਚੌਧਰੀ ਜਿਹੜੇ ਸੀਗੇ ਕਾਂਗਰਸ ਦੇ ਟਾਈਮ ਤੇ ਉਹਨਾਂ ਕੋਲ ਇਹ ਮਿਨਿਸਟਰੀ ਸੀਗੀ। ਜੇ ਗੱਲ ਕੀਤੀ ਜਾਵੇ ਹਰਭਜਨ ਸਿੰਘ ETO ਦੀ, ਬੜਾ ਜਦੋਂ ਇਹਨਾਂ ਦਾ ਇੰਟਰਵਿਊ ਵੀ ਕੀਤਾ ਸੀਗਾ, ਬੜੇ ਸਿੰਪਲ ਜੇ ਸ਼ਖਸ ਨੇ, PCS ਆਫੀਸਰ ਜਿਹੜੇ ਨੇ ਉਹ ਰਹੇ ਨੇ। 2012 ਦੇ ਵਿੱਚ ਉਹਨਾਂ ਨੇ PCS ਦਾ ਐਗਜ਼ਾਮ ਜਿਹੜਾ ਉਹ ਕਲੀਅਰ ਕੀਤਾ ਸੀਗਾ, ਤੇ ਇਸ ਵਾਰ 2022 ਦੇ ਵਿੱਚ ਉਹ ਜਿੱਤ ਕੇ ਆਏ ਨੇ। ਉਹਨਾਂ ਨੂੰ ਇਲੈਕਟ੍ਰੀਸਿਟੀ ਮਿਨਿਸਟਰੀ ਜਿਹੜੀ ਹੈ ਉਹ ਪਾਵਰ ਮਿਨਿਸਟਰੀ ਸੋਰੀ ਦਿੱਤੀ ਗਈ ਹੈ। ਪਾਵਰ ਮਿਨਿਸਟਰੀ ਇਸ ਲਈ ਇੰਪੋਰਟੈਂਟ ਹੈ ਕਿਉਂਕਿ ਪੰਜਾਬ ਦੇ ਵਿੱਚ ਇਸ ਡਿਪਾਰਟਮੈਂਟ ਨੂੰ ਲੈ ਕੇ, ਇਸ ਮਿਨਿਸਟਰੀ ਨੂੰ ਲੈ ਕੇ ਹਮੇਸ਼ਾ ਤੋਂ ਹੀ ਕੰਟਰੋਵਰਸੀ ਜਿਹੜੀ ਹੈ ਚੱਲਦੀ ਰਹੀ ਹੈ। ਪਰ ਤੁਸੀਂ ਦੇਖੋਗੇ ਕਿ ਹਰ ਕਿਸੇ ਦਾ ਬੈਕਗ੍ਰਾਉਂਡ ਦੇਖ ਕੇ ਕਿ ਕਿਸ ਨੂੰ ਕਿਸ ਦਾ ਤਜ਼ੁਰਬਾ ਹੈ ਜਾਂ ਕੌਣ ਕਿਹਦੇ ਵਿੱਚ ਪ੍ਰੋਪਰਲੀ ਆਪਣੀ ਰਿਸਪੋਂਸੀਬਿਲਟੀ ਜਾਂ ਆਪਣੀ ਜ਼ਿੰਮੇਦਾਰੀ ਨਿਭਾ ਸਕਦਾ ਹੈ, ਉਸ ਹਿਸਾਬ ਨੂੰ ਦੇਖਦੇ ਹੋਏ ਇਹ ਮਿਨਿਸਟਰੀਆਂ ਦਿੱਤੀਆਂ ਗਈਆਂ ਨੇ। ਅਤੇ ਹਰਭਜਨ ਸਿੰਘ ETO ਨੂੰ ਪਾਵਰ ਮਿਨਿਸਟਰ ਜਿਹੜਾ ਹੈ ਉਹ ਬਣਾਇਆ ਗਿਆ। ਜੇ ਗੱਲ ਕੀਤੀ ਜਾਵੇ ਲਾਲ ਚੰਦ ਕਟਾਰੂ ਚੁੱਕ ਦੀ, ਉਹਨਾਂ ਨੂੰ ਫੂਡ ਐਂਡ ਸਪਲਾਈ ਵਿਭਾਗ ਦਿੱਤਾ ਗਿਆ, ਮਿਨਿਸਟਰੀ ਦਿੱਤੀ ਗਈ ਹੈ। ਅਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਗ੍ਰਾਮੀਣ ਵਿਕਾਸ ਅਤੇ ਪੰਚਾਇਤੀ ਰਾਜ ਮੰਤਰੀ ਬਣਾਇਆ ਗਿਆ ਹੈ। ਅਤੇ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਕੋਲ ਇਹ ਮਿਨਿਸਟਰੀ ਸੀਗੀ, ਅਤੇ ਕੁਲਦੀਪ ਸਿੰਘ ਧਾਲੀਵਾਲ ਕਿਉਂਕਿ ਅਜਨਾਲਾ ਤੋਂ MLA ਨੇ ਅਤੇ ਐਗਰੀਕਲਚਰ ਨੂੰ ਲੈ ਕੇ ਬੜੀ ਸਮਝ ਰੱਖਦੇ ਨੇ, ਇਹੀ ਕਾਰਨ ਹੈ ਕਿ ਉਹਨਾਂ ਨੂੰ ਇਹ ਮਿਨਿਸਟਰੀ ਦਿੱਤੀ ਗਈ ਹੈ। ਲਾਲਜੀਤ ਸਿੰਘ ਭੁੱਲਰ ਪੱਟੀ ਤੋਂ ਵਿਧਾਇਕ ਨੇ, ਉਹਨਾਂ ਨੂੰ ਪਰਿਵਹਨ ਮੰਤਰੀ ਬਣਾਇਆ ਗਿਆ, ਯਾਨੀ ਕਿ ਟਰਾਂਸਪੋਰਟ ਮਿਨਿਸਟਰ ਬਣਾਇਆ ਗਿਆ। ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਪਾਰਟੀ ਜਿਹੜੀ ਵੀ ਜ਼ਿੰਮੇਵਾਰੀ ਦੇਏਗੀ ਅਤੇ ਮੈਂ ਉਸਨੂੰ ਪੂਰੀ ਤਰ੍ਹਾਂ ਨਿਭਾਊਂਗਾ। ਕਮਿਸ਼ਨ ਏਜੰਟ ਵੀ ਨੇ ਇਹ, ਅਤੇ ਐਗਰੀਕਲਚਰ ਨੂੰ ਲੈ ਕੇ ਵੀ ਬੜੀ ਸਮਝ ਰੱਖਦੇ ਨੇ, ਪਰ ਇਹਨਾਂ ਨੂੰ ਟਰਾਂਸਪੋਰਟ ਮਿਨਿਸਟਰੀ ਦਿੱਤੀ ਗਈ ਹੈ। ਰਾਜਾ ਵੜਿੰਗ ਜਦੋਂ ਟਰਾਂਸਪੋਰਟ ਮਿਨਿਸਟਰ ਸੀਗੇ, ਤੁਸੀਂ ਦੇਖਿਆ ਹੋਏਗਾ ਕਿ ਬੜੀ ਜਲਦੀ ਉਹ ਹਰਕਤ ਦੇ ਵਿੱਚ ਆਏ ਸੀਗੇ, ਅਤੇ ਬਹੁਤ ਸਾਰੀ ਉਹਨਾਂ ਵੱਲੋਂ ਰੇਡ ਵੀ ਕੀਤੀਆਂ ਗਈਆਂ ਸੀ। ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਹਰ ਤਰ੍ਹਾਂ ਦਾ ਜਿਹੜਾ ਗਲਤ ਕੰਮ ਟਰਾਂਸਪੋਰਟ ਵਿਭਾਗ ਦੇ ਵਿੱਚ ਹੋ ਰਿਹਾ ਉਸ ਨੂੰ ਪੂਰੀ ਤਰ੍ਹਾਂ ਖਤਮ ਕਰੂੰਗਾ। ਅਤੇ ਕਿਸ ਤਰ੍ਹਾਂ ਉਹਨਾਂ ਨੇ ਪੈਸੇ ਬਚਾਏ ਉਹ ਵੀ ਹਰ ਕਿਸੇ ਨੇ ਦੇਖਿਆ। ਤਾਂ ਕਹਿ ਸਕਦੇ ਹਾਂ ਕਿ ਇੱਕ ਵਾਰ ਲਾਲਜੀਤ ਸਿੰਘ ਭੁੱਲਰ ਲਈ ਵੀ ਇੱਕ ਵੱਡੀ ਚੁਣੌਤੀ ਰਹੇਗਾ, ਕਿਉਂਕਿ ਬਹੁਤ ਜ਼ਿਆਦਾ ਐਕਟਿਵ ਜਿਹੜੇ ਨੇ ਰਾਜਾ ਵੜਿੰਗ ਨਜ਼ਰ ਆਏ ਸੀਗੇ। ਇਸ ਨਾਲ ਹੀ ਬ੍ਰਹਮ ਸ਼ੰਕਰ ਸ਼ਰਮਾ ਦੀ ਜੇ ਗੱਲ ਕੀਤੀ ਜਾਵੇ, ਦੁਆਬੇ ਤੋਂ ਨੇ, ਹੁਸ਼ਿਆਰਪੁਰ ਤੋਂ MLA ਜਿੱਤ ਕੇ ਆਏ, ਅਤੇ ਕਾਉਂਸਲਰ ਕਈ ਵਾਰ ਰਹੇ ਨੇ, ਕਰੀਬ 5 ਵਾਰ ਉਹ ਕਾਉਂਸਲਰ ਰਹੇ ਨੇ, ਅਤੇ ਇਸ ਵਾਰ ਉਹ MLA ਬਣੇ ਨੇ। ਉਹਨਾਂ ਨੂੰ ਪਾਣੀ ਅਤੇ ਆਪਦਾ ਮੰਤਰਾਲਿਆ ਜਿਹੜਾ ਹੈ ਉਹ ਦਿੱਤਾ ਗਿਆ। ਤਾਂ ਕਹਿ ਸਕਦੇ ਕਿ ਪੋਰਟਫੋਲੀਓਜ਼ ਦੇ ਦਿੱਤੇ ਗਏ, ਹਰ ਕਿਸੇ ਨੂੰ ਇੰਤਜ਼ਾਰ ਹੋ ਰਿਹਾ ਸੀ ਕਿਉਂਕਿ ਕੈਬਿਨੇਟ ਦੇ ਵਿੱਚ ਕਿਹੜੇ ਕਿਹੜੇ ਚਿਹਰੇ ਜਾਣਗੇ ਇਸ ਨੂੰ ਲੈ ਕੇ ਐਲਾਨ ਜਿਹੜਾ ਹੈ ਕਰ ਦਿੱਤਾ ਗਿਆ ਸੀਗਾ। ਜਦਕਿ ਕਈ ਚਿਹਰੇ ਜਿਸ ਦੀ ਉਮੀਦ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਅਮਨ ਅਰੋੜਾ ਦਾ ਨਾਂ ਸੀਗਾ, ਉਹ ਜਿਹੜੇ ਹੈ ਉਹਨਾਂ ਦਾ ਨਾਂ ਨਹੀਂ ਆਇਆ। ਸਰਬਜੀਤ ਕੌਰ ਮਾਨੂਕੇ ਦਾ ਨਾਂ ਨਹੀਂ ਆਇਆ। ਇਸ ਦੇ ਨਾਲ ਹੀ ਕੁੰਵਰ ਵਿਜੇ ਪ੍ਰਤਾਪ ਦੀ ਜੇ ਗੱਲ ਕੀਤੀ ਜਾਵੇ, ਮੰਨਿਆ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਵੀ ਜਿਹੜਾ ਕੈਬਿਨੇਟ ਦੇ ਵਿੱਚ ਲਿਆ ਜਾਏਗਾ। ਇਸ ਦੇ ਨਾਲ ਹੀ ਹੋਰ ਜਿਹੜੇ ਕਈ MLAs ਨੇ ਜਿਹੜੇ ਸੈਕਿੰਡ ਟਾਈਮ ਜਿੱਤ ਕੇ ਆਏ ਸੀਗੇ, ਚਾਹੇ ਉਹ ਪ੍ਰਿੰਸੀਪਲ ਬੁੱਧਰਾਮ ਹੋਣ ਜਾਂ ਫਿਰ ਬਿਲਾਸਪੁਰ ਹੋਣ ਜਾਂ ਫਿਰ ਬਲਜਿੰਦਰ ਕੌਰ ਹੋਣ, ਜੈਸ਼ ਕਿਸ਼ਨ ਰੋਡੀ, ਪਰ ਇਹਨਾਂ ਨੂੰ ਜਿਹੜਾ ਕੈਬਿਨੇਟ ਦੇ ਵਿੱਚ ਨਹੀਂ ਲਿਆ ਗਿਆ। ਹਾਲਾਂਕਿ ਹਾਲੇ ਵੀ 7 ਜਿਹੜੇ ਨੇ ਸੀਟਸ ਖਾਲੀ ਨੇ, ਦੇਖਣਾ ਹੋਵੇਗਾ ਕਿ ਕਿਸ ਕਿਸ ਨੂੰ ਕੈਬਿਨੇਟ ਦੇ ਵਿੱਚ ਲਿਆ ਜਾਂਦਾ ਹੈ ਅਤੇ ਉਹਨਾਂ ਨੂੰ ਕੋਈ ਕਿਹੜਾ ਕਿਹੜਾ ਪੋਰਟਫੋਲੀਓ ਜਿਹੜਾ ਉਹ ਦਿੱਤਾ ਜਾ ਸਕਦਾ। ਫਿਲਹਾਲ 10 ਕੈਬਿਨੇਟ ਮਿਨਿਸਟਰਸ ਨੇ ਉਦਨ ਸੌਂ ਚੁੱਕੀ ਸੀ ਅਤੇ ਅੱਜ ਉਹਨਾਂ ਦੇ ਪੋਰਟਫੋਲੀਓ ਵੀ ਜਿਹੜੇ ਨੇ ਉਹ ਐਲਾਨ ਦਿੱਤੇ ਗਏ ਨੇ। ਨਿਤਿਕਾ, 7 ਨਾਵਾਂ 'ਤੇ ਹੋਰ ਚਰਚਾ ਹੋ ਰਹੀ ਹੈ ਕਿ 10 ਵਜ਼ੀਰਾਂ ਨੇ ਤਾਂ ਸੌਂ ਚੁੱਕੀ ਹੈ, ਕੁੱਲ 17 ਚੋਂ 7 ਹੋਰ ਕਿਹੜੇ ਹੋ ਸਕਦੇ ਹੈ? ਕੋਈ ਇਸ ਬਾਰੇ ਆਮ ਆਦਮੀ ਪਾਰਟੀ ਨੇ ਸਿਆਸੀ ਪੱਤੇ ਖੋਲ੍ਹੇ ਹੋਣ? ਦੇਖੋ, ਆਮ ਆਦਮੀ ਪਾਰਟੀ ਦਾ ਤੁਸੀਂ ਦੇਖੋਗੇ ਕਿ ਪੱਤੇ ਜਲਦੀ ਜਲਦੀ ਨਹੀਂ ਖੋਲ੍ਹ ਰਹੇ। ਰਾਜ ਸਭਾ ਲਈ ਅੱਜ ਆਖਰੀ, ਰਾਜ ਸਭਾ ਦੀ ਨੋਮੀਨੇਸ਼ਨ ਲਈ ਅੱਜ ਆਖਰੀ ਦਿਨ ਸੀਗਾ। ਤੁਸੀਂ ਦੇਖੋ, ਸਵੇਰ ਤੱਕ 2-3 ਦਿਨ ਪਹਿਲਾਂ ਇਹ ਪਤਾ ਚੱਲਿਆ ਸੀਗਾ ਕਿ ਹਰਭਜਨ ਸਿੰਘ ਨੂੰ ਲਿਆ ਜਾ ਸਕਦਾ ਹੈ, ਰਾਘਵ ਚੱਡਾ ਨੂੰ ਲਿਆ ਜਾ ਸਕਦਾ ਹੈ, ਲੇਕਿਨ ਲਿਸਟ ਜਿਹੜੀ ਹੈ ਉਹ ਜਗਜ਼ਾਹਿਰ ਨਹੀਂ ਕੀਤੀ ਗਈ ਸੀਗੀ। ਦੋ ਨਾਂ ਕਹਿ ਸਕਦੇ ਹਾਂ ਕਿ ਬਿਲਕੁਲ ਐਂਡ ਮੂਵਮੈਂਟ ਦੇ ਸਾਹਮਣੇ ਆਏ, ਜਿਹਦੇ ਵਿੱਚ ਸੰਜੀਵ ਅਰੋੜਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਅਸ਼ੋਕ ਮਿੱਤਲ ਦੀ। ਤਾਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਜਲਦੀ ਜਲਦੀ ਆਪਣੇ ਪੱਤੇ ਨਹੀਂ ਖੋਲ੍ਹ ਰਹੀ, ਪਰ ਹਾਂ, ਕਿਹੜੇ ਹੋਰ ਕੈਬਿਨੇਟ ਦੇ ਵਿੱਚ ਲਏ ਜਾ ਸਕਦੇ ਨੇ ਚਿਹਰੇ, ਕਿਹੜੇ MLAs ਨੂੰ ਲਿਆ ਜਾ ਸਕਦਾ ਹੈ, ਉਹ ਜ਼ਰੂਰ ਅਟਕਲਾਂ ਹਾਲੇ ਵੀ ਬਣੀਆਂ ਹੋਈਆਂ ਨੇ, ਕਿਉਂਕਿ ਹਾਲੇ ਵੀ ਉਮੀਦ ਹੈ ਜਿਹੜੇ MLA ਸੈਕਿੰਡ ਟਾਈਮ ਜਿੱਤ ਗਏ। ਦੇਖੋ, 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਜ਼ਰੂਰ ਸੀਗੀ, ਪਰ ਜਿੰਨਾ ਸਪੋਰਟ ਉਹ ਚਾਹੁੰਦੇ ਸੀਗੇ ਉਹਨਾਂ, ਜਿੰਨਾ ਉਹ ਸੋਚ ਰਹੇ ਸੀਗੇ ਉਹਨਾਂ ਨਹੀਂ ਮਿਲ ਪਾਇਆ ਸੀਗਾ, ਵੋਟ ਉਹਨਾਂ ਨਹੀਂ ਮਿਲ ਪਾਇਆ। 20 ਦੇ ਕਰੀਬ ਫਿਰ ਵੀ MLAs ਨੇ ਜਿੱਤ ਹਾਸਿਲ ਕੀਤੀ, ਕਿਉਂਕਿ ਪਹਿਲੀ ਵਾਰ ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਉਤਰੀ ਸੀ। ਪਰ ਤੁਸੀਂ ਦੇਖੋ ਕਿ 2022 ਦੀਆਂ ਚੋਣਾਂ ਆਉਂਦੇ ਆਉਂਦੇ ਸਿਰਫ 10 ਦੇ ਕਰੀਬ ਵਿਧਾਇਕ ਜਿਹੜੇ ਨੇ ਉਹੀ ਪਾਰਟੀ
ਪਾਰਟੀ ਦੇ ਨਾਲ ਜੁੜੇ ਰਹੇ ਬਾਕੀ ਸਾਰੇ ਵਿਧਾਇਕ ਜਿਹੜੇ ਨੇ ਉਹ ਪਾਰਟੀ ਦਾ ਸਾਥ ਛੱਡ ਗਏ ਸੀਗੇ ਇਹੀ ਕਾਰਨ ਹੈ ਕਿ ਸਭ ਤੋਂ ਪਹਿਲਾਂ ਜਦੋਂ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਸੀਗੀ ਜਦੋਂ ਟਿਕਟ ਦਿੱਤੀ ਗਈ ਸੀ ਤਾਂ ਜਿਹੜੇ ਮੌਜੂਦਾ ਵਿਧਾਇਕ ਸੀਗੇ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ ਪਰ ਅਜਿਹਾ ਕੀ ਕਾਰਨ ਹੋਇਆ ਕਿ ਜਿਹੜੇ ਐਮਐਲਏ पार्टी ना जुड़े रहे क्योंकि जो हम तीन दस इन्हें कैबिनेट मिनिस्टर भी देखोगे तो सिर्फ दो ने हरपाल चीमा ते मीत हेयर जिहड़े सैकेंड टाइम भी जित के आए तो पार्टी ने उन्होंने भरोसा जताया तो उन्होंने कैबिनेट मिनिस्टर बनाया हालांकि अठ चेहरिया की जो गल की जाए तो देखो पहली बार एमएलए बने हैं तो उन्होंने पहली बार दे विच ही कैबिनेट दे विच ले लिया गया यानी कि उन्होंने वड्डी रिस्पोंसिबिलिटी जी है वह दे दी गई पर दूसरे एमएलए भावें खुल के नहीं बोल रहे चाहे वह अमन अरोड़ा होन सरबजीत कौर मानूके होन या फिर जय किशन रोड़ी होन यह एमएलए भावें हले खुल के नहीं बोल रहे पर कितने ना कितने जरूर मन के लग रहा होना है तुसी देखो अमन अरोड़ा जी का एक बयान भी आया सीगा कि शायद मेरे विच इन्ना कैलेबर नहीं होना पर तुसी देखो कि अरोड़ा साहब ने कई अजिहे मुद्दे चुके हालांकि यह मनिया जा रहा सीगा कि कुलतार सिंह संधवा नूं भी कैबिनेट मिनिस्टर बनाया जा सकता है तो सरबजीत कौर मानूके नूं जिहड़ा है स्पीकर बनाया जा सकता है पर कुलतार सिंह संधवा नूं स्पीकर बना दिता गया तो सरबजीत कौर मानूके नूं हो सकता है कि दूसरी जी लिस्ट जारी करनगे उहदे विच अमन अरोड़ा ते सरबजीत कौर मानूके दा नां जिहड़ा है वह जरूर शामिल किया जा सकता है पर फिलहाल देखना होगा कि कदों जिहड़ा है कैबिनेट का विस्तार किया जाता है बिल्कुल नीतिका इस जिहड़े पोर्टफोलियो दे विच सब तो वड्डी चर्चा भगवंत मान दे विभाग नाल जुड़ी हुई है कि उन्होंने गृह विभाग रखे तो दूजा सब तो वध बहुत चर्चित विभाग खजाना मंत्री हरपाल सिंह चीमा नाल जुड़िया होया है सानू पता है कि बतौर हरपाल चीमा वकालत करते रहे हैं पर वित्त ते वकालत का जमीन असमान का फर्क है किस तरह दी चुनौतियां उन्होंने सामने रह सकदियां देखो बहुत वड्डी चुनौती रहेगी आम आदमी पार्टी लिए असीं हमेशा ही कहने हैं कि भावें उन्हां वल्लों सरकार बना ली गई है पर आम आदमी पार्टी वल्लों सरकार चलाना भी बहुत औखा रहेगा क्योंकि जिहड़ियां हुण मिनिस्ट्रीज़ दी असीं गल करदे आं होम मिनिस्ट्री की जे गल की जाए भगवंत मान नूं भी कोई एक्सपीरियंस नहीं है कि आके किवें होम मिनिस्ट्री चलती है अज जदों गवर्नर एड्रेस चल रहा सीगा उहदे विच उन्हां वल्लों कहा गया कि असी नशे नूं पूरी तरह खत्म करांगे बेअदबी मामले ते असी इंसाफ दिवावांगे ये भी गवर्नर एड्रेस दे विच सीगा यानी कि पार्टी का की विजन रहेगा उहदे विच दस्या होया सी तां एक वड्डे चैलेंज जिहड़े रहणगे क्योंकि ड्रग्स केस होवे बेअदबी मामला ये दो अजिहे मामले ने जिन्हें सरकारां बदलतियां तां किते ना किते एक वड्डा चैलेंज जिहड़ा जरूर रहेगा क्योंकि आम आदमी पार्टी की भी गल की जाए दिल्ली च भावें उन्हां दी सरकार है अज भी तुसी देखोगे गवर्नर एड्रेस दे विच बहुत सारी थावां ते लिखा होया सी दिल्ली दी तर्ज ते जिहड़ा फरिश्ते जिवें योजना चल रही है दिल्ली दी तर्ज ते असी वार्ड क्लीनिक जिहड़े आ उह खोलांगे तो बहुत सारी चीज़ां जिहड़ियां सीगियां दिल्ली दी तर्ज ते लिखियां होईयां सीगियां पर जे होम मिनिस्ट्री की गल की जाए क्योंकि दिल्ली च भावें केजरीवाल की सरकार है पर उन्हां कोल पुलिस नूं चलाउण दा कोई भी एक्सपीरियंस नहीं है यानी कि पुलिस विभाग नूं किस तरह चलाउणा है इसका कोई एक्सपीरियंस नहीं है तो जे पंजाब की गल की जाए बॉर्डर स्टेट है इत्थे तुसीं देखो कि लॉ एंड ऑर्डर की सिचुएशन आए दिन जी खराब होंगी है क्योंकि बॉर्डर पार तो भी नापाक कोशिशा जीडिया ने वह लगातार होंगे रहा ने इसलिए भगवंत मान लिए भी एक वड्डी चुनौती रहेगा हालांकि वह कह रहे हैं कि असी भ्रष्टाचार को पूरी तरह खत्म करांगे करप्शन को लेकर उन्होंने वालों कहा गया है कि 23 तरीक को असी जी एक हेल्पलाइन नंबर जारी करांगे पर फिर भी कह सकते हैं कि भगवंत मान लिए पूरी सरकार चलानी भी एक वड्डी चुनौती है तो अपनी इस होम मिनिस्ट्री की गल की जाए जिस तरह असी कहा कि ड्रग्स केस बेअदबी मामला नाली गोलीकांड मामला यह बहुत बड़े चैलेंज जिहड़े ने ओह रहणगे पर हालांकि तुसीं देखोगे कि ज़्यादातर जदों असी कैबिनेट देखते सी उहदे विच तजुर्बेकार लीडर्स जिहड़े ने ओह बैठे होंदे सीगे बजुर्ग लीडर जिहड़े बैठे होंदे सी जिन्हां नूं पॉलिटिक्स की काफ़ी ज़्यादा समझ रही है या फिर जिन्हां दे परिवार के लोग पॉलिटिक्स के विच रहे ने यानी कि पुश्तैनियां तो जिन्हां दे कह सकते हैं कि परिवार च कोई ना कोई पॉलिटिक्स च रहा ओह ज़्यादातर सानूं कैबिनेट च बैठे हुए दिखते सीगे पर इस बार तुसीं देखोगे ये सारी लिस्ट ही इहदे विच शायद एक ही शख्स ने एक या दो जने ये होंगे मिनिस्टर जिन्हां दे परिवार दे विच कोई जिहड़ा पॉलिटिक्स दे विच रहा होएगा डॉक्टर बलजीत कौर की गल की जाए तो उन्होंने पिता जी जिहड़े ने ओह सांसद रहे ने आम आदमी पार्टी तो बाकी जे तुसीं देखोगे तो किसी नूं कोई तजुर्बा नहीं है हरपाल चीमा की जे गल की जाए खुद पेशे तो एडवोकेट ने पर उन्हां वल्लों भी कहा गया सीगा कि जिहड़ी भी जिम्मेदारी दी जाएगी वह मैं निभाऊंगा तो सिखे असी सारे सिखांगे हर कोई जिहड़ा माँ दे पेट तो सिख के नहीं आउंदा एक्सपीरियंस के नाल ही सीखते हैं तो असी भी एक्सपीरियंस के नाल सीख जाएंगे क्योंकि जदों उन्हां नूं एलओपी भी लगाया गया सीगा सुखपाल खहरा तो बाद
ਤਾਂ ਹਰ ਕਿਸੇ ਨੂੰ ਲੱਗਦਾ ਸੀਗਾ ਕਿ ਆਖਿਰ ਹਰਪਾਲ ਚੀਮਾ ਕਿਵੇਂ ਇਹ ਰੋਲ ਜਿਹੜਾ ਹੈ ਅਦਾ ਕਰਨਗੇ ਪਰ ਤੁਸੀਂ ਦੇਖੋ ਕਿ ਲਗਾਤਾਰ ਉਹ ਪਾਰਟੀ ਦੇ ਜਿਹੜੇ ਉਹ ਪੰਜਾਬ ਤੇ ਪੰਜਾਬੀਆਂ ਨਾਲ ਜੁੜੇ ਮੁੱਦੇ ਜਿਹੜੇ ਹੈ ਚੁੱਕਦੇ ਰਹੇ विधान सभा दे विच यही कारण है कि आज उन्होंने वित्त मंत्री जिहड़ा है ओह बना दिता गया है। नाल ही जदों असीं दूसरे लीडर्स की गल करते हैं मीत हेयर की जदों असीं गल करते हैं बनाला तो सैकेंड टाइम वह एम एल ए बन के आए हैं उन्होंने भी जे गल की जाए तो भावें दूसरी बार एम एल ए बने ने पर किसी पर्टिकुलर मिनिस्ट्री को लेकर देखो सिक्ख्या नाल जुड़े हुए कई मुद्दे मीत हेयर चुकते रहे हैं। अज भी जो असीं उन्होंने गल कर रहे थे मैडिकल एजुकेशन को लैके उन्होंने वालों यह मुद्दा चुकया गया कि पंजाब दे विच जिहड़ी एजुकेशन है इन्नी एक्सपेंसिव क्यों हो रही है कोस्टली क्यों हो रही है क्यों बच्चों नू जिहड़ा है वह फॉरन जाना पै रहा है इस मुद्दे नू उन्हां वल्लों चुकिया गया सीगा। लगातार जो टीचर्स का प्रोटेस्ट हुंदा सीगा मीत हेयर गगन अनमोल ते होर जिहड़े लीडर सीगे अमन अरोड़ा हरपाल चीमा टीचर्स दे नाल जाके बैठते सीगे कहिंदे सीगे कि क्यों उन्हां ते लाठियां बरसाइया जा रही। अज के गवर्नर एड्रेस दे विच भी यह विजन दे विच उन्होंने दस्या है कि असी पिछले 18 साल का जिक्र किया गया है कि पिछले 18 साल तो बहुत सारे अजिहे टीचर्स ने जिहड़े सिर्फ 10,000 रुपये नौकरी ते काम कर रहे हैं जबकि पंजाब दे विच टीचर्स दी बहुत सारी वैकेंसीज जिहड़ियां ने खाली पईयां ने। एक होर वादा उन्होंने किया है टीचर्स नाल कि उन्होंने एजुकेशन तो बिना होर कोई भी जिम्मेदारी नहीं दी जाएगी नहीं तो तुसीं अक्सर देखोगे पंजाब दे विच भी हुंदा दूसरी स्टेट्स दे विच भी हुंदा इलेक्शन का टाइम होवे या कोई होर कह सकते हैं कि कोई होर एक्टिविटी होवे तो टीचर्स नूं सब तो पहला दूसरे कम्मां ते लगा दिता जांदा है ते उहदे विच साफ तौर पर लिखा गया कि टीचर्स सिर्फ और सिर्फ टीचर्स पढ़ाउणगे ते नाल ही असीं टीचर्स नूं परमानेंट करांगे इस विजन दे विच इह भी लिखा होया है। नाल ही जे गल करिए हरजोत बैंस लई भी इक वड्डी चुनौती रहिण वाला है इसका एक कारण यह है क्योंकि भावें वह माहिर ने उन्होंने बहुत सारे केसिस की पैरवी जी की है पर तुसी देखो कि माफिया राज की लगातार गल जी पंजाब दे विच की जाती है कि माफिया राज खत्म करना है चाहे वह रेत माफिया होवे बिजली माफिया होवे और कई तरह के जिहड़े ट्रांसपोर्ट माफिया होर जिहड़े माफिया उस नूं जे खत्म करना है तो जरूरी है कि तुसी कानूनी पक्ष ते मजबूत होने चाहिए हो क्योंकि बहुत सारे केसिस की जो गल की जाए कोई सुप्रीम कोर्ट चटकया होया है कोई हाई कोर्ट चटकया होया कोई लोअर कोर्ट के अटकया होया तो एक वड्डी जिम्मेदारी जी उन्होंने भी दी गई है। जे हेल्थ हेल्थ मिनिस्ट्री की गल की जाए तो डॉक्टर विजय सिंगला से जोड़ा है वह पार्टी ने भरोसा जताया तो उन्होंने यह मिनिस्ट्री जी दी गई है। बिल्कुल पर नीतिका कई जो सवाल भनप रहे हैं देखो नवे लीडर ने नवा तजर्बा है हालांकि जमदा कोई भी स्टार नहीं हुंदा दुनिया ही सिखाउंदी है सब तो वड्डा अहम सवाल यह है कि जिहड़े वख-वख पोर्टफोलियो दिते गए है बिजली विभाग का असीं जिक्र करिए तो कैप्टन अमरिंदर सिंह खुद अपने कोल विभाग रखते सी हालांकि नवजोत सिंह सिद्धू नूं किसे टाइम में ऑफर किया गया फिर चरणजीत चन्नी कोल आया विभाग पर किस तरह यह जिहड़ियां चुनौतियां नूं टैकल नवीं लीडरशिप करेगी क्योंकि पावर परचेज एग्रीमेंट तो लैके सिक्ख्या के खेत्र के धरने लगातार देखो सिक्ख्या मंत्री दे संगरूर लगते रहे फिर प्रगट सिंह दे जलंधर लगते रहे सो वड्डी चुनौती एक वड्डी लीडरशिप दे सामने है पर की लगता है कि नवा तजर्बा किते चिंता च ना खड़ी कर दे पार्टी बिल्कुल चुनौती बहुत वड्डी है पर अज दा विधानसभा जे असी अज दे विधानसभा सैशन की गल करिए गवर्नर एड्रेस की गल करिए उस दे विच ये सारे सवालों के जवाब जिहड़े वह जरूर मिलते हैं। प्रताप सिंह बाजवा ने अज एक बहुत वड्डी गल जिहड़ी है वह विधानसभा दे विच कही उन्होंने कहा कि हालांकि जिहड़ा सैशन 100 तो 125 दिन का होना चाहिए हाउस जिहड़ा है एक साल दे विच 100 तो 125 दिन का जिहड़ा है वह होना चाहिए है ताकि लोगों के जिहड़े जुड़े हुए मुद्दे हैं उस नूं जरूर चुकया जा सके लेकिन असी देख रहे हैं कि लगातार जिहड़ियां पार्टियां आंदी रहीयां या जिहड़ी भी पार्टी सरकार दे विच आंदी रही वह इस सैशन नूं घटाउंदी रही ताकि जिहड़े मुद्दे ने वह ना चुके जाण ते कुछ लुकोया जा सके जिहड़े काम सरकार नहीं कर रही या चोरी चुपके कर रही है। तो प्रताप बाजवा वल्लों यह कहा गया है जदों कॉन्स्टिट्यूशन च यह कहा जाता है कि 100 तो 125 दिन का सैशन जिहड़ा है होना चाहिए हाउस होना चाहिए फिर आखिर इस नूं घटाया क्यों जा रहा है जबकि किसी के विआह ते जाना एम एल ए का जरूरी काम नहीं हुंदा किसी के मरण ते जाना एम एल ए का जरूरी काम नहीं हुंदा तो उन्होंने कहा कि आम आदमी पार्टी बिल्कुल नवी पार्टी है हाले उन्होंने को लुकाउन वास्ते कुछ नहीं है इसलिए आम आदमी पार्टी नूं इह शुरुआत करनी चाहिए इनिशिएटिव लेना चाहिए कि हाउस जिहड़ा है वह ज्यादा देर चले ताकि मिनिस्टर्स भी ते नाल ही एम एल ए जिहड़ी उह अपनी गल रख सकन ते पंजाबियां दे हक नाल जुड़िया होया हर मुद्दा जिहड़ा है चुक्या जा सके क्योंकि उन्हां वल्लों कहा गया कि ज़्यादातर जिहड़े एम एल ए उन्हां नूं एक्सपीरियंस नहीं हैगा ते जे हाउस लंबा चलेगा तो उन्हां नूं भी जिहड़ी है एक ज़्यादा समझ आएगी मुद्दियां नूं लैके ये गल उन्हां वल्लों कही गई। नाल ही तुसीं जदों पावर मिनिस्ट्री की गल कर रहे हो गवर्नर एड्रेस दे विच
एक गल लिखी हुई सी, उन्होंने कहा कि 24 घंटे असी पंजाब दे लोकां नूं वादा कीता है कि असी बिजली देवांगे, 300 यूनिट तक असी फ्री बिजली देवांगे, पर नाल ही उत्थे नेक्स्ट पैरे दे विच ही इह लिखिया होया कि 24 घंटे असी बिजली देना चाहुंदे आ, पर जिहड़े जिहड़ियां बेसिक फैसिलिटीज़ हैं उस नूं तैयार करन दे विच हले 2 तों 3 साल लग जाणगे। इसलिए असी इह नहीं कह रहे कि 24 घंटे बिजली जिहड़ी आ उह कल तों ही दे दित्ती जाएगी असी सरकार दे विच आ गए, तां आम आदमी पार्टी वल्लों इह साफ जिहड़ा लिखिया होया है अपने विजन डॉक्यूमेंट दे विच कि 2 तों 3 साल जिहड़े ने ਉਹ ਜ਼ਰੂਰ ਲੱਗ ਜਾਣਗੇ, ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਫ੍ਰੀ ਬਿਜਲੀ ਜ਼ਰੂਰ ਦੇਵਾਂਗੇ, ਫ੍ਰੀ ਜਿਹੜੀ 24 ਘੰਟੇ ਬਿਜਲੀ ਜ਼ਰੂਰ ਦੇਵਾਂਗੇ। ਕਹਿ ਸਕਦੇ ਪਾਵਰ ਮਿਨਿਸਟਰੀ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਰਹੇਗੀ ਚਲਾਉਣੀ, ਕਿਉਂਕਿ ਤੁਸੀਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਜਿਹੜੇ PPA ਨੇ ਯਾਨੀ ਕਿ ਜਿਹੜੇ ਪਾਵਰ ਪਰਚੇਸ ਐਗਰੀਮੈਂਟਸ ਨੇ ਉਸ ਨੂੰ ਲੈ ਕੇ ਲਗਾਤਾਰ ਅਸੀਂ ਦੇਖਿਆ ਕਿਸ ਤਰ੍ਹਾਂ ਕੰਟਰੋਵਰਸੀ ਹੁੰਦੀ ਰਹੀ, ਜਿਹੜੇ ਐਗਰੀਮੈਂਟ ਸੀਗੇ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਸਹੀ ਦੱਸਦੀ ਰਹੀ, ਪਰ ਜੇ ਕਾਂਗਰਸ ਦੇ ਵਿੱਚ ਵੀ ਇੰਨਾ ਵੱਡਾ ਵਿਵਾਦ ਹੋਇਆ ਤਾਂ ਉਹ ਬੇਅਦਬੀ ਮਾਮਲਾ, ਡਰੱਗਸ ਕੇਸ ਦੇ ਨਾਲ ਨਾਲ PPA ਵੀ ਇੱਕ ਵੱਡਾ ਮੁੱਦਾ ਸੀਗਾ ਜਿਸ ਦੇ ਕਾਰਨ ਕਾਂਗਰਸ ਦੇ ਵਿੱਚ ਬਹੁਤ ਵੱਡਾ ਬਵਾਲ ਹੋਇਆ ਕਿ ਬਾਰ ਬਾਰ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਹੋਏ ਨਜ਼ਰ ਆਉਂਦੇ ਸੀਗੇ ਕਿ ਅਸੀਂ ਇਹਨਾਂ ਐਗਰੀਮੈਂਟਸ ਨੂੰ ਰੱਦ ਕਰਾਂਗੇ, ਪਰ ਨਹੀਂ ਹੋ ਪਾਏ। ਉਸ ਤੋਂ ਬਾਅਦ ਜਦੋਂ ਚਰਨਜੀਤ ਸਿੰਘ ਚੰਨੀ ਆਏ ਸੱਤਾ ਦੇ ਵਿੱਚ ਸਰਕਾਰ, ਜਦੋਂ ਉਹ ਮੁੱਖ ਮੰਤਰੀ ਬਣੇ ਉਹਨਾਂ ਵੱਲੋਂ ਕਈ ਐਗਰੀਮੈਂਟ ਰੱਦ ਵੀ ਕੀਤੇ ਗਏ, ਪਰ ਉਸ ਨੂੰ ਲੈ ਕੇ ਫਿਰ ਜਿਹੜੇ ਸਟੇਅ ਲੱਗ ਗਏ, ਤਾਂ ਕਹਿ ਸਕਦਾ ਇੱਕ ਵੱਡਾ ਚੈਲੰਜ ਰਹੇਗਾ ਪਾਵਰ ਮਿਨਿਸਟਰੀ ਚਲਾਉਣਾ ਵੀ। ਬਿਲਕੁਲ, ਲਾਲਜੀਤ ਸਿੰਘ ਭੁੱਲਰ ਨੂੰ ਟਰਾਂਸਪੋਰਟ ਮਿਨਿਸਟਰ ਨਿਯੁਕਤ ਕੀਤਾ ਗਿਆ। ਨੀਤਿਕਾ, ਦੇਖੋ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ ਸੀ ਤਾਂ ਕਾਂਗਰਸ ਹੀ ਉਸ ਵੇਲੇ ਕਿਹਾ ਕਰਦੇ ਕਿ ਦੇਖੋ ਟਰਾਂਸਪੋਰਟ ਵਿਭਾਗ PRTC ਦੀਆਂ ਬੱਸਾਂ ਨੂੰ ਦਿੱਲੀ ਦੇ ਉਹਨਾਂ ਸੈਂਟਰਸ ਦੇ ਵਿੱਚ ਨਹੀਂ ਪਹੁੰਚਣ ਦਿੱਤਾ ਜਾ ਰਿਹਾ ਜਿੱਥੇ ਜਾਣੀਆਂ ਚਾਹੀਦੀਆਂ ਸੀ। ਕੀ ਲੱਗਦਾ ਕਿ ਨਵੀਂ ਲੀਡਰਸ਼ਿਪ ਟਰਾਂਸਪੋਰਟ ਵਿਭਾਗ ਨੂੰ ਵੀ ਹੈਂਡਲ ਕਰ ਪਾਏਗੀ, ਕਿਉਂਕਿ ਪੰਜਾਬ 'ਚ ਵਿਸ਼ੇਸ਼ ਘਰਾਣੇ ਦੀਆਂ ਬੱਸਾਂ ਨੂੰ ਲੈ ਕੇ ਵੱਡੀ ਚਰਚਾ ਹੁੰਦੀ ਰਹੀ ਹੈ? ਬਿਲਕੁਲ ਸਹੀ ਫਰਮਾਇਆ ਤੁਸੀਂ ਕਿਸ਼ਨ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਕਿਹਾ ਜਾਂਦਾ ਹੈ ਕਿ ਵੱਡੇ ਘਰਾਣਿਆਂ ਦੀਆਂ ਬੱਸਾਂ ਜਿਹੜੀਆਂ ਚੱਲਦੀਆਂ ਕੋਈ ਉਸਨੂੰ ਨਹੀਂ ਰੋਕਦਾ, ਹਾਲਾਂਕਿ ਰਾਜਾ ਵੜਿੰਗ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ, ਅਤੇ ਲੇਕਿਨ ਹਾਈਕੋਰਟ ਦੇ ਵਿੱਚ ਰਿਲੀਫ ਮਿਲ ਗਿਆ। ਤਾਂ ਇਹ ਨਹੀਂ ਹੋਏਗਾ ਕਿ ਜੋਸ਼ ਦੇ ਵਿੱਚ ਤੁਸੀਂ ਕੋਈ ਵੀ ਕਦਮ ਚੁੱਕ ਲਓ, ਤੁਹਾਡਾ ਹੋਸ਼ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੋਏਗਾ। ਟਰਾਂਸਪੋਰਟ ਦੀ ਜਦੋਂ ਗੱਲ ਕੀਤੀ ਜਾਂਦੀ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਦਿੱਲੀ ਦੇ ਵਿੱਚ ਏਅਰਪੋਰਟ ਤੱਕ ਨਹੀਂ ਜਾ ਪਾਉਂਦੀਆਂ, ਸਿਰਫ ਔਰ ਸਿਰਫ ਪ੍ਰਾਈਵੇਟ ਬੱਸਾਂ ਜਾ ਪਾਉਂਦੀਆਂ ਨੇ। ਰਾਜਾ ਵੜਿੰਗ ਵੱਲੋਂ ਇਹ ਮੁੱਦਾ ਵੀ ਚੁੱਕਿਆ ਗਿਆ ਕਿ ਅਸੀਂ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਨ ਦਾ ਸਮਾਂ ਵੀ ਮੰਗਿਆ, ਪਰ ਸਾਨੂੰ ਜਿਹੜਾ ਸਮਾਂ ਨਹੀਂ ਦਿੱਤਾ ਗਿਆ। ਨਾਲ ਹੀ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਹੈ ਕਿ ਟਰਾਂਸਪੋਰਟ ਮਾਫੀਆ ਜਿਹੜਾ ਹੈ ਉਹ ਕਾਫੀ ਦੇਰ ਤੋਂ ਚੱਲ ਰਿਹਾ, ਅਤੇ ਉਸਨੂੰ ਖਤਮ ਕਰਨਾ ਇੱਕੋ ਰਾਤ ਦੇ ਵਿੱਚ ਪੋਸੀਬਲ ਹੀ ਨਹੀਂ, ਕਾਫੀ ਸਮਾਂ ਜਿਹੜਾ ਲੱਗ ਜਾਏਗਾ, ਕਿਉਂਕਿ ਰਜ਼ੀਆ ਸੁਲਤਾਨਾ ਕੋਲ ਪਹਿਲਾਂ ਇਹ ਮਿਨਿਸਟਰੀ ਸੀਗੀ, ਅਤੇ ਉਸ ਤੋਂ ਬਾਅਦ ਜਦੋਂ ਰਾਜਾ ਵੜਿੰਗ ਕੋਲ ਇਹ ਮਿਨਿਸਟਰੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਦਿਨ ਦੇ ਵਿੱਚ ਕਿੰਨੇ ਪੈਸੇ ਜਿਹੜੇ ਹੈ ਉਹ ਬਚਾਏ ਗਏ। ਨਾਲ ਹੀ ਇਹ ਕਿਹਾ ਗਿਆ ਕਿ ਜਿਹੜਾ ਟੈਕਸ ਵਸੂਲਿਆ ਜਾ ਰਿਹਾ ਸੀਗਾ ਅਤੇ ਕਈ ਜਣਿਆਂ ਤੋਂ ਟੈਕਸ ਨਹੀਂ ਲਿਆ ਜਾ ਰਿਹਾ ਸੀ, ਲਾਇਸੈਂਸ ਜਿਹੜੇ ਨੇ ਦੇ ਦਿੱਤੇ ਗਏ, ਉਸ ਨੂੰ ਲੈ ਕੇ ਕਈ ਚਰਚਾਵਾਂ ਜਿਹੜੀਆਂ ਉਹ ਚੱਲਦੀਆਂ ਰਹੀਆਂ। ਲਾਲਜੀਤ ਸਿੰਘ ਭੁੱਲਰ ਤੋਂ ਵੀ ਦੇਖਣਾ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਰਹੀ ਸੀ ਕਿ ਐਗਰੀਕਲਚਰ ਨੂੰ ਲੈ ਕੇ ਬੜੀ ਖੇਤੀਬਾੜੀ ਨੂੰ ਲੈ ਕੇ ਬੜੀ ਸਮਝ ਰੱਖਦੇ ਨੇ, ਕਮਿਸ਼ਨ ਏਜੰਟ ਵੀ ਨੇ, ਕਿ ਆਖਿਰ ਉਹ ਕਿਸ ਤਰ੍ਹਾਂ ਇਸ ਵਿਭਾਗ ਨੂੰ ਚਲਾਉਣਗੇ। ਪੱਟੀ ਤੋਂ ਜਿਹੜੇ ਨੇ ਉਹ MLA ਚੁਣ ਕੇ ਆਏ ਸੀਗੇ, ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ, ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਕੈਬਿਨੇਟ ਦੇ ਵਿੱਚ ਲਿਆ ਗਿਆ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਮੈਨੂੰ ਆਮ ਆਦਮੀ ਪਾਰਟੀ ਨੇ MLA ਬਣਾਤਾ, ਇੰਨਾ ਹੀ ਬਹੁਤ ਸੀਗਾ, ਪਰ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਨੂੰ ਕੈਬਿਨੇਟ ਮਿਨਿਸਟਰ ਬਣਾਇਆ ਜਾ ਰਿਹਾ, ਕਿ ਉਹਨਾਂ ਦਾ ਕਹਿਣਾ ਸੀਗਾ ਕਿ ਕੋਈ ਵੀ ਜ਼ਿੰਮੇਦਾਰੀ ਮੈਨੂੰ ਪਾਰਟੀ ਦੇਗੀ, ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੈਂ ਉਸਨੂੰ ਇਮਾਨਦਾਰੀ ਦੇ ਨਾਲ ਨਿਭਾਵਾਂ। ਲੇਕਿਨ ਅਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਇਹਨਾਂ ਸਾਰੇ 10 ਦੇ 10 ਲੀਡਰਸ ਦੀ ਗੱਲ ਕੀਤੀ ਜਾਵੇ, ਮੰਤਰੀਆਂ ਦੀ ਗੱਲ ਕੀਤੀ ਜਾਵੇ, ਕਿਸੇ ਨੂੰ ਵੀ ਕੋਈ ਜ਼ਿਆਦਾ ਤਜ਼ੁਰਬਾ ਨਹੀਂ ਹੈ। ਹਰਪਾਲ ਚੀਮਾ ਜੀ ਨੂੰ ਕਹਿ ਸਕਦੇ ਹਾਂ ਕਿ ਐਕਸਪੀਰੀਅੰਸ ਨੇ, ਕਿਉਂਕਿ LOP ਰਹੇ ਨੇ, ਤਾਂ ਹਰ ਇੱਕ ਮੁੱਦੇ ਦੀ ਸਮਝ ਜਿਹੜੀ ਹੈ ਉਹ ਰੱਖਦੇ ਨੇ। ਹਰਪਾਲ ਜੀ ਗੱਲ ਕੀਤੀ ਜਾਵੇ ਮੀਤ ਹੇਅਰ ਦੀ, ਕਿਉਂਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੌਜੂਦ ਰਹੇ ਨੇ, ਕਿਉਂਕਿ MLA ਰਹੇ ਨੇ 2017 ਦੇ ਵਿੱਚ, ਇਸ ਲਈ ਉਹ ਵੀ ਬਹੁਤ ਸਾਰੇ ਮੁੱਦਿਆਂ ਨੂੰ ਸਮਝਦੇ ਨੇ। ਪਰ ਬਾਕੀ ਜਿਹੜੇ ਲੀਡਰਸ ਦੀ ਗੱਲ ਕੀਤੀ ਜਾਵੇ, ਉਹਨਾਂ ਲਈ ਵੀ ਇੱਕ ਵੱਡੀ ਚੁਣੌਤੀ ਜਿਹੜੀ ਆ ਉਹ ਜ਼ਰੂਰ ਰਹੇਗੀ। ਆਮ ਆਦਮੀ ਪਾਰਟੀ ਨੇ ਵੀ ਭਾਵੇਂ 10 ਕੈਬਨਿਟ ਮਿਨਿਸਟਰ ਜਿਹੜੇ ਨੇ ਉਹ ਜ਼ਰੂਰ ਬਣਾ ਦਿੱਤੇ, ਹੁਣ ਦੇਖਣਾ ਹੋਵੇਗਾ ਕਿ ਦੂਜੀ ਲਿਸਟ ਜਿਹੜੀ ਹੈ ਉਹ ਕਦੋਂ ਆਉਂਦੀ ਹੈ, ਅਤੇ ਕੀ 2017 ਦੇ ਵਿੱਚ ਜਿਹੜੇ MLA ਜਿੱਤੇ ਸੀ, ਜਿਨ੍ਹਾਂ ਨੇ 2022 ਦੇ ਵਿੱਚ ਫਿਰ ਤੋਂ ਜਿੱਤ ਹਾਸਲ ਕੀਤੀ, ਉਹਨਾਂ ਨੂੰ ਇਸ ਵਾਰ ਕੈਬਨਿਟ ਦੇ ਵਿੱਚ ਲਿਆ ਜਾਂਦਾ ਜਾਂ ਨਹੀਂ, ਜਾਂ ਫਿਰ ਇਸ ਵਾਰ ਵੀ ਜਿਹੜੇ ਬਿਲਕੁਲ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ? ਬਿਲਕੁਲ ਨੀਤਿਕਾ, ਪਰ ਸਭ ਤੋਂ ਵੱਡੀ ਚਰਚਾ ਤਾਂ ਮੁੱਖ ਇੰਜਨ 'ਤੇ ਵੀ ਹੋ ਰਹੀ ਹੈ ਕਿ ਭਗਵੰਤ ਮਾਨ ਨੂੰ ਜਿਹੜਾ ਮਹਿਕਮਾ ਉਹਨਾਂ ਨੇ ਖੁਦ ਚੋਇਸ ਕਰਕੇ ਲਿਆ ਹੈ, ਗ੍ਰਹਿ ਵਿਭਾਗ ਲਿਆ ਹੈ, ਜਿਹੜੇ ਕਿ ਤਮਾਮ ਨਜ਼ਰਾਂ ਇਸ ਵਿਭਾਗ 'ਤੇ ਟਿੱਕੀਆਂ ਰਹਿੰਦੀਆਂ ਨੇ, ਪਰ ਕਈ ਵੱਡੇ ਜਿਹੜੇ ਕੇਸ, ਭਾਵੇਂ ਬਿਕਰਮ ਮਜੀਠੀ 'ਤੇ ਪਰਚਾ ਜਾਂ ਸੁਮਿਤ ਸਿੰਘ ਸੈਣੀ
ਜਾਂ ਬੈਬਲ ਕਲਾਂ ਜਾਂ ਕੋਟਕਪੂਰਾ ਤਮਾਮ ਅਜਿਹੇ ਕੇਸ ਆ ਜਿਹੜੇ ਕੇਸਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਕਾਂਗਰਸੀਆਂ ਦੇ ਨਾਲ ਨਾਲ ਅਕਾਲੀਆਂ ਨੂੰ ਘੇਰਦੀ ਰਹੀ ਭਗਵੰਤ ਮਾਨ ਇਸ ਨੂੰ ਹੈਂਡਲ ਕਰ ਪਾਉਣਗੇ ਕਿਉਂਕਿ ਕਈ ਕੇਸ ਐਨੇ ਪੇਚੀਦਾ ਸਿਚੁਏਸ਼ਨ ਤੇ ਖੜੇ ਨੇ ਕਿ ਵਿਭਾਗ ਲਈ ਵੀ ਵੱਡੀ ਚੁਣੌਤੀ ਹੈ ਤੇ ਪੁਲਿਸ ਲਈ ਵੀ ਵੱਡੀ ਚੁਣੌਤੀ ਹੈ ਪਰ ਲੋਕ ਬਾਹਰ ਨੇ ਜਿਨ੍ਹਾਂ ਤੇ ਕੇਸ ਚੱਲਦੇ ਹੈ ਬਿਲਕੁਲ ਤੁਸੀਂ ਜਿਹੜੇ ਕੇਸਿਸ ਦੀ ਗੱਲ ਕਰ ਰਹੇ ਹੋ ਜੇ ਅਸੀਂ ਬੇਅਦਬੀ ਮਾਮਲੇ ਦੀ ਤੇ ਗੋਲੀਕਾਂਡ ਮਾਮਲੇ ਦੀ ਗੱਲ ਕਰੀਏ ਤਾਂ ਬਹਿਬਲ ਕਲਾ ਗੋਲੀਕਾਂਡ ਮਾਮਲਾ ਹੋਵੇ ਜਾਂ ਫਿਰ ਬੇਅਦਬੀ ਮਾਮਲਾ ਇਹਦੇ ਵਿੱਚ ਭਾਵੇਂ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਪੂਰੀ ਕੋਸ਼ਿਸ਼ ਕਰੀ ਕਿ ਜਾਂਚ ਜਿਹੜੀ ਹੈ ਪੂਰੀ ਕੀਤੀ ਜਾਵੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਂਗਰਸ ਵੱਲੋਂ ਪ੍ਰੈਸ਼ਰ ਬਣਾਇਆ ਗਿਆ ਇਸ ਲਈ ਅਸੀਂ CBI ਨੂੰ ਕੇਸਿਸ ਦੇ ਦਿੱਤੇ ਹਾਲੇ ਵੀ ਹਾਈਕੋਰਟ ਦੇ ਵਿੱਚ ਕਿਸ਼ਨ ਅਜਿਹੇ ਕੇਸ ਜਾ ਰਹੇ ਨੇ ਰਾਮ ਰਹੀਮ ਵੱਲੋਂ ਇਹ ਕੇਸ ਜਿਹੜਾ ਹੈ ਉਹ ਹਾਈਕੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਜਿਹੜਾ SIT ਨੂੰ ਜਾਂਚ ਦਿੱਤੀ ਗਈ ਹੈ ਉਹ ਗਲਤ ਹੈ SIT ਨੂੰ ਜਾਂਚ ਜਿਹੜੀ ਹੈ ਉਹ ਨਹੀਂ ਦੇ ਸਕਦੀ ਸਰਕਾਰ ਦੁਬਾਰਾ ਤੋਂ ਵਿਥਡਰਾਅ ਜਿਹੜੇ ਹੈ CBI ਤੋਂ ਕੇਸਿਸ ਨਹੀਂ ਕਰ ਸਕਦੀ ਤਾਂ ਹਾਲੇ ਤੱਕ ਕਹਿ ਸਕਦੇ ਹਾਂ ਕਿ ਇਸ ਲੈਵਲ 'ਤੇ ਹੀ ਕੇਸਿਸ ਜਿਹੜੇ ਨੇ ਉਹ ਅਟਕੇ ਹੋਏ ਨੇ ਅਤੇ ਇਹ ਅਜਿਹੇ ਮੈਟਰਸ ਨੇ ਇਹਦੇ ਵਿੱਚ ਜਿਹੜੇ ਅਕਿਊਜ਼ ਨੇ ਉਹਨਾਂ ਦੇ ਬੇਲ ਮੈਟਰਸ ਜਿਹੜੇ ਨੇ ਉਹ ਅਟਕੇ ਹੋਏ ਨੇ ਤਾਂ ਇੱਕ ਇੱਕ ਕੇਸ ਦੇ ਨਾਲ ਬਹੁਤ ਸਾਰੇ ਕਾਨੂੰਨੀ ਪਹਿਲੂ ਜਿਹੜੇ ਨੇ ਉਹ ਜੁੜੇ ਹੋਏ ਨੇ ਇਸ ਲਈ ਬਹੁਤ ਡਿਫਿਕਲਟ ਹੋਏਗਾ ਹੁਣ ਤੁਸੀਂ ਦੇਖੋ ਡਰੱਗਸ ਮਾਮਲੇ ਦੇ ਵਿੱਚ ਪਿਛਲੇ ਮਤਲਬ ਇਲੈਕਸ਼ਨਸ ਤੋਂ ਮਹਿਜ਼ 2 ਮਹੀਨੇ ਪਹਿਲਾਂ ਦਸੰਬਰ ਦੀ ਗੱਲ ਹੈ 16 ਦਸੰਬਰ ਨੂੰ ਇਹ ਕਾਰਵਾਈ ਜਿਹੜੀ ਕੀਤੀ ਗਈ ਬਿਕਰਮ ਅਜੀਠਿਆ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਉਸ ਵੇਲੇ ਆਮ ਆਦਮੀ ਪਾਰਟੀ ਕਹਿੰਦੀ ਹੋਈ ਨਜ਼ਰ ਆ ਰਹੀ ਸੀਗੀ ਕਿ FIR ਜਿਹੜੀ ਹੈ ਬੜੀ ਕਮਜ਼ੋਰ ਬਣਾਈ ਹੈ ਤਾਂ ਕਿ ਬਿਕਰਮ ਅਜੀਠਿਆ ਆਰਾਮ ਨਾਲ ਜਿਹੜੇ ਹੈ ਇਸ ਵਿੱਚ ਬਚ ਜਾਣ ਪਰ ਹੁਣ ਤੁਸੀਂ ਦੇਖੋ ਕਿ SIT ਜਿਹੜੀ ਹੈ ਉਹ ਬਦਲ ਦਿੱਤੀ ਗਈ ਨਾਲ ਜਦੋਂ ਹੀ ਸਰਕਾਰ ਜਿਹੜੀ ਹੈ ਭਗਵੰਤ ਮਾਨ ਦੀ ਬਣੀ ਉਸ ਤੋਂ ਬਾਅਦ ਹੁਣ SIT ਜਿਹੜੀ ਹੈ ਉਹ ਬਦਲ ਦਿੱਤੀ ਗਈ ਪਰ ਅੱਜ ਹੋਮ ਮਿਨਿਸਟਰ ਜਿਹੜੇ ਸਾਬਕਾ ਹੋਮ ਮਿਨਿਸਟਰ ਨੇ ਸੁਖਜਿੰਦਰ ਰੰਧਾਵਾ ਉਹਨਾਂ ਤੋਂ ਵੀ ਅਸੀਂ ਪੁੱਛਿਆ ਕਿ ਇਸ ਕਦਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ SIT ਬਦਲ ਦਿੱਤੀ ਗਈ ਕੀ ਤੁਹਾਨੂੰ ਲੱਗਦਾ ਕਿ ਪਹਿਲੀ ਵਾਲੀ SIT ਜਿਹੜੀ ਹੈ ਸਹੀ ਕਾਰਵਾਈ ਨਹੀਂ ਕਰ ਰਹੀ ਸੀ ਤਾਂ ਉਹਨਾਂ ਨੇ ਕਿਹਾ ਇਹ ਤਾਂ ਚਲੋ ਸਰਕਾਰ ਦਾ ਪ੍ਰੈਰੋਗੇਟਿਵ ਹੈ ਕਿ ਕਿਸ ਤੋਂ ਜਾਂਚ ਜਿਹੜੀ ਹੈ ਕਰਵਾਉਣੀ ਹੈ ਪਰ ਅਸੀਂ FIR ਕਮਜ਼ੋਰ ਨਹੀਂ ਬਣਾਈ ਜੇ ਅਸੀਂ FIR ਕਮਜ਼ੋਰ ਬਣਾਈ ਹੁੰਦੀ ਤਾਂ ਬਿਕਰਮ ਅਜੀਠਿਆ ਅੱਜ ਜੇਲ੍ਹ ਦੇ ਵਿੱਚ ਨਾ ਹੁੰਦੇ ਜੇ ਅਸੀਂ ਕੋਰਟ ਦੇ ਵਿੱਚ ਜਾ ਕੇ ਆਪਣਾ ਪੱਖ ਸਹੀ ਤਰ੍ਹਾਂ ਨਾ ਰੱਖਿਆ ਹੁੰਦਾ ਤਾਂ ਫਿਰ ਅੱਜ ਬਿਕਰਮ ਅਜੀਠਿਆ ਜੇਲ੍ਹ ਦੇ ਵਿੱਚ ਨਾ ਹੁੰਦੇ ਤਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਲਗਾਤਾਰ ਮੁੱਦੇ ਜ਼ਰੂਰ ਚੱਕਦੀ ਰਹੀ ਕਿਉਂਕਿ ਓਪੋਜੀਸ਼ਨ ਦੇ ਵਿੱਚ ਸੀਗੀ ਪਰ ਹੁਣ ਉਹਨਾਂ ਮੁੱਦਿਆਂ 'ਤੇ ਹੀ ਖੁਦ ਨੂੰ ਕੰਮ ਕਰਨ ਦਾ ਮੌਕਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ ਇਸ ਲਈ ਹੁਣ ਉਹਨਾਂ ਨੂੰ ਕਰਨਾ ਪਏਗਾ ਨਹੀਂ ਤਾਂ ਜਿਹੜੀਆਂ 5 ਸਾਲ ਦੀਆਂ ਸਟੇਟਮੈਂਟਸ ਨੇ ਆਮ ਆਦਮੀ ਪਾਰਟੀ ਦੇ ਲੀਡਰਸ ਦੀਆਂ ਜਿਹੜੇ ਮੁੱਦੇ ਹੋ ਚੁੱਕਦੇ ਰਹੇ ਨੇ ਤੁਸੀਂ ਦੇਖੋ ਰੇਤ ਮਾਫੀਆ ਨੂੰ ਲੈ ਕੇ ਕਿੰਨੇ ਲੀਡਰਸ ਨੇ ਇਹਨਾਂ ਦੇ ਰੇਡ ਮਾਰੀ ਹੈ ਰਾਘਵ ਚੱਡਾ ਤੁਸੀਂ ਦੇਖੋਗੇ ਕਿ ਉਹ ਗਏ ਇਸਦੇ ਨਾਲ ਹੀ ਦਿੱਲੀ ਤੋਂ ਤੱਕ ਲੀਡਰਸ ਜਿਹੜੇ ਨੇ ਉਹ ਆ ਗਏ ਸੀ ਰੇਡ ਮਾਰਨ ਵਾਸਤੇ ਆਮ ਆਦਮੀ ਪਾਰਟੀ ਦੇ ਲੀਡਰਸ ਜਿਹੜੇ ਨੇ ਲਗਾਤਾਰ ਕਹਿੰਦੇ ਰਹੇ ਕਿ ਸੈਂਡ ਮਾਫੀਆ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤਾਂ ਉਸ ਮੁੱਦੇ 'ਤੇ ਵੀ ਠੱਲ ਜਿਹੜੀ ਹੈ ਉਹ ਪਾਣੀ ਪਏਗੀ ਨਹੀਂ ਤਾਂ ਪੁਰਾਣੀ ਜਿਹੜੀਆਂ ਵੀਡੀਓਜ਼ ਨੇ ਉਹ ਲਗਾਤਾਰ ਅੱਜ ਖੁਦ ਭਗਵੰਤ ਮਾਨ ਕਹਿੰਦੇ ਨੇ ਖੁਦ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਮੋਬਾਈਲ ਹੈ ਤੁਹਾਡੇ ਕੋਲ ਤੁਸੀਂ ਰਿਕਾਰਡ ਕਰੋ ਤਾਂ ਇਸ ਲਈ ਲੋਕਾਂ ਕੋਲ ਮੋਬਾਈਲਸ ਦੇ ਵਿੱਚ ਉਹ ਪੁਰਾਣੀਆਂ ਸਟੇਟਮੈਂਟਸ ਵੀ ਪਈਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਅਲੱਗ ਅਲੱਗ ਮੁੱਦਿਆਂ ਨੂੰ ਲੈ ਕੇ ਦਿੱਤੀਆਂ ਹੋਈਆਂ ਨੇ ਇਸ ਲਈ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਬਿਲਕੁਲ ਅਨਿਕਾ ਮੈਂ ਤੁਹਾਨੂੰ ਰੋਕਣਾ ਚਾਹੂੰਗਾ ਸਾਡੇ ਨਾਲ ਖੁਦ ਬ੍ਰਹਮਸ਼ੰਕਰ ਡਿੰਪਾ ਜੁੜ ਚੁੱਕੇ ਨੇ ਬ੍ਰਹਮਸ਼ੰਕਰ ਜੀ ਤੁਹਾਡਾ ਸਵਾਗਤ ਹੈ ਜਿਸ ਹਿਸਾਬ ਨਾਲ ਵਿਭਾਗਾਂ ਦੀ ਵੰਡ ਹੋਈ ਹੈ ਪਹਿਲਾ ਰਿਐਕਸ਼ਨ ਤੁਹਾਡਾ ਕੀ ਹੈ ਠੀਕ ਹੈ ਜੀ ਜੋ ਦਿੱਤਾ ਉਹਨਾਂ ਨੇ ਕੋਈ ਸੋਚ ਸਮਝ ਕੇ ਦਿੱਤਾ ਕੋਈ ਇੱਦਾਂ ਦੀ ਗੱਲ ਨਹੀਂ ਜੋ ਮਿਲਿਆ ਜੋ ਉਹਦੇ 'ਚ ਕੰਮ ਕਰਨ ਨੂੰ ਮਿਲੇਗਾ ਔਰ ਡੈਫੀਨੇਟਲੀ ਕਰਾਂਗੇ ਵਧੀਆ ਕਰਾਂਗੇ ਸਾਨੂੰ ਵਾਟਰ ਐਂਡ ਨੈਚੁਰਲ ਰਿਸੋਰਸਿਸ ਦਿੱਤਾ ਇਹਨਾਂ ਨੇ ਨੈਚੁਰਲ ਡਿਸਾਸਟਰ ਦਿੱਤਾ ਗੱਲ ਨਹੀਂ ਜੋ ਉਹਦੇ 'ਚ ਬੈਟਰਮੈਂਟ ਕਰਨ ਦੀਆਂ ਹੋ ਗਈਆਂ ਕਰਾਂਗੇ ਦੇਖਾਂਗੇ ਕਿ ਪੰਜਾਬ ਕਿਉਂਕਿ ਇੱਕ ਸਿੰਚਾਈ ਦਾ ਮਾਧਿਅਮ ਹੈ ਐਗਰੀਕਲਚਰ ਸਟੇਟ ਹੈ ਚੁਣੌਤੀਆਂ ਤੁਹਾਡੇ ਸਾਹਮਣੇ ਨੇ ਸਰ ਬਿਲਕੁਲ ਚੁਣੌਤੀਆਂ ਤਾਂ ਪਹਿਲੀ ਵਾਰ ਸਾਹਮਣੇ ਹੁੰਦੀਆਂ ਕਿਸੇ ਵੀ ਸਰਕਾਰ ਨੂੰ ਕਿਸੇ ਵੀ ਫੀਲਡ ਦੇ ਵਿੱਚ ਦੁਨੀਆਂ ਦੀ ਕੋਈ ਇੱਦਾਂ ਦੀ ਫੀਲਡ ਬੰਦਾ ਪਹਿਲੀ ਵਾਰੀ ਜ਼ਰੂਰ ਜਾਂਦਾ ਸਰ ਤੈਰਨ ਵੀ ਪਹਿਲੀ ਵਾਰੀ ਜਾਂਦਾ ਬੰਦਾ ਜ਼ਿੰਦਗੀ ਚ ਜੀ ਸਿੱਖਣ ਵੀ ਪਹਿਲੀ ਵਾਰੀ ਜਾਂਦਾ ਜ਼ਿੰਦਗੀ ਦੇ ਵਿੱਚ ਤੈਰਨ ਵੇਲੇ ਜੀ ਚੁਣੌਤੀਆਂ ਤੋਂ ਪਾਰ ਪਾਉਂਦਾ ਬੰਦਾ ਮੈਂ ਤਾਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਮੈਨੂੰ ਜਿਸ ਵੀ ਫੀਲਡ 'ਚ ਮੌਕਾ ਦਿੱਤਾ ਕੋਈ ਇੱਦਾਂ ਦੀ ਗੱਲ ਨਹੀਂ ਉਹਦੇ ਜੋ ਬੈਟਰਮੈਂਟਸ ਹੋ ਗਈਆਂ ਕਰਾਂਗੇ ਜੀ ਪਰ ਬ੍ਰਹਮਸ਼ੰਕਰ ਜੀ ਬਾਕੀ ਹੋਰ ਨੁਮਾਇੰਦਿਆਂ ਦੀ ਸੂਚੀ ਕਦ ਤੱਕ ਅਸੀਂ ਇੰਤਜ਼ਾਰ ਕਰੀਏ ਕਿਉਂਕਿ 10 ਨੇ ਤਾਂ ਸਹੁੰ ਚੁੱਕੀ ਸੀ 7 ਦੇ ਹਲੇ ਹੋਰ ਨਜ਼ਰਾਂ ਬਣੀਆਂ ਹੋਈਆਂ ਨੇ
ਸਾਡੇ ਪਾਰਟੀ ਦੇ ਸੈਂਸ ਦੇ ਉਹਦੇ ਪਾਰਟੀ ਦੇ ਮੈਟਰ ਹੈਗੇ ਆ। ਮੈਨੂੰ ਉਹਦੇ ਵਿੱਚ ਕੋਈ ਜ਼ਿਆਦਾ ਪਾਰਟੀ ਦਾ ਤੇ ਮੈਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਆ ਸਕਦੀ। ਪਾਰਟੀ ਜਲਦੀ ਕਰੇਗੀ ਉੱਥੇ ਵੀ, ਬਾਕੀ ਪਾਰਟੀ ਨੇ ਜਲਦੀ ਕੰਮ ਐਕਸ਼ਨ ਤੇ ਲੈਣਾ ਤੇ ਉਹਨਾਂ ਨੇ ਉਹ ਵੀ ਬਾਕੀ ਕਲੀਅਰ ਕਰ ਦੇਣੀ, ਕੋਈ ਇੱਦਾਂ ਦੀ ਗੱਲ ਨਹੀਂ। ਵਿਰੋਧੀ ਤੁਹਾਨੂੰ ਇਹ ਗੱਲ ਨੂੰ ਲੈ ਕੇ ਟਾਰਗੇਟ ਕਰਦੇ ਆ ਕਿ ਦੇਖੋ ਸਰਕਾਰ ਤਾਂ ਬਣ ਗਈ ਪਰ ਐਕਸਪੀਰੀਅੰਸ ਨਹੀਂ, ਕਿਵੇਂ ਹੈਂਡਲ ਕਰਨਗੇ, ਕਿਵੇਂ ਵਿਭਾਗਾਂ ਨੂੰ ਚਲਾਇਆ ਜਾਵੇਗਾ, ਇਸ ਗੱਲ ਤੇ ਪ੍ਰਤੀਕਰਮ ਕੀ ਹੈ ਤੁਹਾਡਾ? ਸਰ ਵਿਰੋਧੀ ਦੇਖੋ ਗੱਲ ਪਤਾ ਕਿ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਹੈ ਕਿ ਐਕਸਪੀਰੀਅੰਸ ਨਹੀਂ, ਕੋਈ ਨਾ ਕੋਈ ਤਾਂ ਪਹਿਲੇ ਤੁਸੀਂ ਚੀਫ ਮਿਨਿਸਟਰ ਬਣੇ ਆ, ਕੋਈ ਨਾ ਕੋਈ ਪਹਿਲੀ ਵਾਰੀ ਮਿਨਿਸਟਰ ਬਣੇ ਆ, ਕੋਈ ਨਾ ਕੋਈ ਪਹਿਲੀ ਵਾਰੀ MLA ਬਣੇ, ਪਹਿਲੀ ਵਾਰੀ MLA ਬਣੇ ਆ, ਪਹਿਲੀ ਵਾਰੀ ਪਹਿਲੇ ਮੰਤਰੀ ਬਣਦੇ ਰਹੇ ਆ, ਕੋਈ ਨਵੀਂ ਗੱਲ ਨਹੀਂ ਹੈਗੀ ਹੈ। ਦਿੱਲੀ ਦੀ ਸਰਕਾਰ ਸਭ ਤੋਂ ਵੱਡੀ ਐਗਜ਼ਾਮਪਲ ਹੈ, ਪਹਿਲੀ ਵਾਰੀ ਬਣੀ ਸੀ ਸਾਡਾ MLA ਸਾਹਿਬਾਨਾਂ ਨਾਲ, ਤੇ ਕਿੱਦਾਂ ਦੀ ਸਰਕਾਰ ਬਣੀ ਹੈ ਦਿੱਲੀ, ਤੁਸੀਂ ਦੇਖਦੇ ਪਏ ਦਿੱਲੀ ਕਿੱਦਾਂ ਕੰਮ ਹੋ ਰਿਹਾ, ਤੇ ਕਿਤੇ ਕੋਈ ਕਹਿਣ ਸੁਣਨ ਦੀ ਗੱਲ ਨਹੀਂ। ਉਹ ਦਿੱਲੀ ਤੋਂ ਐਗਜ਼ਾਮਪਲ ਲੈ ਲਓ, ਅਰਵਿੰਦ ਕੇਜਰੀਵਾਲ ਸਾਹਿਬ ਪਹਿਲੀ ਵਾਰੀ ਮੁੱਖ ਮੰਤਰੀ ਬਣੇ, ਬਿਲਕੁਲ। ਤੇ ਤੁਸੀਂ ਆਪਣੇ ਵਿਭਾਗ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਅਮਲ ਦੇ ਵਿੱਚ ਲਿਆਓਗੇ, ਕਿਉਂਕਿ ਵੱਡੀਆਂ ਚੁਣੌਤੀਆਂ ਤੁਹਾਡੇ ਆਪਣੇ ਵਿਭਾਗ ਦੇ ਕੋਲ ਵੀ? ਦੇਖੋ ਉਸ ਵਿਭਾਗ ਬਾਰੇ ਮੈਂ ਪਹਿਲਾਂ ਹੁਣ ਮੈਨੂੰ ਜਾਣਕਾਰੀ ਲਿਖਣੀ ਪੈਗੀ ਮੇਰੇ ਵਿਭਾਗ ਦੇ ਵਿੱਚ ਕਿਹੜੀਆਂ ਕਿਹੜੀਆਂ ਇਹ ਕੋਈ ਕਮੀ ਪੇਸ਼ੀ ਕਿਹੜੀ ਔਰ ਕੀ ਡਿਵੈਲਪਮੈਂਟ ਤੇ ਇਹ ਬਾਕੀ ਉੱਥੇ ਹੋ ਸਕਦੀਆਂ ਵਧੀਆ, ਕਿਉਂਕਿ ਮੇਰੇ ਲਿਹਾਜ਼ ਨਾਲ ਇਹ ਜ਼ਿਆਦਾ ਇਰੀਗੇਸ਼ਨ ਨਾਲ ਸੰਬੰਧ ਹੋਏਗਾ। ਬਾਕੀ ਹੁਣ ਮੈਨੂੰ ਦੇਖ ਕੇ ਪਤਾ ਲੱਗੇਗਾ ਜਾ ਕੇ, ਕਿਉਂਕਿ ਹੁਣੇ ਅਨਾਊਂਸਮੈਂਟ ਹੋਈ ਹੈ, ਦੇਖਾਂਗੇ ਸਾਰੇ ਉਹਨੂੰ ਪੜ੍ਹਾਂਗੇ, ਦੇਖ ਕੇ ਉਹਨੂੰ ਸਾਰੇ ਨੂੰ ਜੋ ਵੈਸਟ ਕਰਨ ਲਈ ਹੋਊਗਾ ਉਹਨੇ ਕਰਾਂਗੇ। ਜੀ ਭਾਅ ਜੀ, ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਵਾਟਰ ਸੈਨੀਟੇਸ਼ਨ ਵਿਭਾਗ ਤੁਹਾਡੇ ਹੱਥ ਵਿੱਚ ਹੈ ਤੇ ਪੰਜਾਬ ਦੇ ਸਾਹਮਣੇ ਇੱਕ ਵੱਡੀ ਚਿੰਤਾ ਪਾਣੀ ਦੇ ਲੈਵਲ ਨੂੰ ਹੈ? ਪਾਣੀ ਦਾ ਲੈਵਲ ਲਗਾਤਾਰ 300 ਤੋਂ ਲੈ ਕੇ 700 ਫੁੱਟ ਤੱਕ ਪਹੁੰਚ ਚੁੱਕਿਆ ਹੈ, ਨਹਿਰੀ ਵਿਭਾਗ ਦੀ ਕਦੋਂ ਚੈਨਲਾਈਜ਼ ਉਸ ਨੂੰ ਕਰੂਗੀ ਸਰਕਾਰ? ਦੇਖੋ ਵੱਡੀ ਚੁਣੌਤੀ ਸਭ ਤੋਂ ਵੱਡੀ ਇਹੀ ਹੈ, ਕਈ ਇਲਾਕੇ ਪੰਜਾਬ ਦੇ ਡਾਰਕ ਜ਼ੋਨ ਵਿੱਚ ਨੇ। ਹਾਂ ਨਹੀਂ, ਬਹੁਤ ਵੱਡੀ ਗੱਲ ਤੁਸੀਂ ਕਹੀ ਹੈ, ਮੈਂ ਇਹ ਵਾਕਿਆ ਪੰਜਾਬ ਲਈ, ਪੰਜਾਬ ਦੀਆਂ ਆਪਣੀਆਂ ਜਨਰੇਸ਼ਨਾਂ ਲਈ ਬੜਾ ਚਿੰਤਾ ਦਾ ਵਿਸ਼ਾ ਹੈਗਾ ਇਸ ਗੱਲ ਜੀ। ਅਗਰ ਮੈਨੂੰ ਲੱਗਦਾ ਸਾਡੇ ਵਿਭਾਗ ਦੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਹੋਣੀਆਂ, ਅਸੀਂ ਇਹਦੇ ਲਈ ਡੈਫੀਨੇਟਲੀ ਜੋ ਸਰਕਾਰ ਨੂੰ ਆਪਣੇ ਡਿਪਾਰਟਮੈਂਟ ਵੱਲੋਂ ਆਪਣੇ ਅਫਸਰ ਸਾਹਿਬਾਨ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ, ਔਰ ਜਿਹੜੀਆਂ ਕੋਈ NGO ਤੇ ਰਿਸਰਚ ਕਰਦੀ ਉਹਨਾਂ ਨੂੰ ਨਾਲ ਲੈ ਕੇ, ਸਭ ਨੂੰ ਨਾਲ ਲੈ ਕੇ ਦੇਖਾਂਗੇ ਜੀ ਕੀ ਤਬਦੀਲੀਆਂ ਲਿਆ ਸਕਦੀਆਂ ਜਿਹਨਾਂ ਪੰਜਾਬ ਦੇ ਵਾਟਰ ਰਿਸੋਰਸਿਸ ਜਿਹੜੇ ਹੈਗੇ ਆ ਉਹ ਬੈਟਰ ਕੰਮ ਕਰ ਸਕਣ, ਔਰ ਲੰਬੇ ਟਾਈਮ ਤੱਕ ਵਾਟਰ ਰਿਸੋਰਸ ਸਾਡੇ ਕਾਮਯਾਬ ਰਹਿਣ, ਔਰ ਸਾਡੇ ਜਿਹੜੇ ਗਰਾਊਂਡ ਲੈਵਲ ਦਾ ਵਾਟਰ ਹੈਗਾ ਇਹਨੂੰ ਘੱਟ ਤੋਂ ਘੱਟ ਕਿੱਦਾਂ ਯੂਜ਼ ਕੀਤਾ ਜਾਵੇ। ਬਿਲਕੁਲ ਬ੍ਰਹਮ ਜੀ, ਇੱਕ ਵੱਡੀ ਚੁਣੌਤੀ ਤੁਹਾਡੇ ਸਾਹਮਣੇ, ਕਿਉਂਕਿ ਪੰਜਾਬ ਦੇ